ਕਿੰਨੇ ਬੱਚਿਆਂ ਤੋਂ ਤੁਸੀਂ ਕੰਮ ਸਟਾਰਟ ਕੀਤਾ ਸੀ? ਤਿੰਨ ਜਾਨਵਰਾਂ ਤੋਂ। ਤੇ ਉਹਨਾਂ ਤਿੰਨਾਂ ਚੋਂ ਬਚਾਇਆ ਸੀ? ਉਹਨਾਂ ਤੋਂ 60-70 ਹਜ਼ਾਰ ਬਚ ਗਿਆ ਸੀ ਉਸ 6-7 ਮਹੀਨੇ ਸਾਂਭ ਵਿੱਚ ਕੁਰਬਾਨੀ ਵਾਲੇ ਵਿੱਚ। ਵੇਖ ਤੇ ਉਹ ਸ਼ਾਲ ਜਾਨਵਰ ਲੈਣਾ ਚਾਹੀਦਾ, ਸਾਫ ਸੁਥਰਾ ਲੈਣਾ ਚਾਹੀਦਾ, ਸਸਾ ਦਾਮ ਵੇਖ ਤੇ ਵਿਛੜਾ ਨਹੀਂ ਲੈਣਾ ਚਾਹੀਦਾ, ਕਿਉਂਕਿ ਬਾਅਦ ਤੇ ਉਹ ਮੁਸੀਬਤ ਆ ਦੇ ਗੱਲ ਪੈ ਜਾਂਦੀ। ਉਹ 6 ਮਹੀਨੇ ਸਾਂਭੇ ਸੀ ਤੇ ਉਹਨਾਂ ਉਹ ਕਿੰਨੇ ਲੈਂਦੇ ਸਨ, ਕਿੰਨੇ ਵਿਕੇ ਸਨ? ਉਹ ਲੈਂਦੇ ਸੀ 50-50 ਹਜ਼ਾਰ ਰੁਪਏ ਦਾ ਕੱਟਾ ਲੈ ਕੇ ਆਂਦਾ ਸੀ। ਅੱਛਾ। ਤੋ 65-65 ਦਾ ਆਦਾ ਵਿਕਿਆ ਸੀ 6 ਮਹੀਨੇ। ਇਹਨੇ ਉਹਨਾਂ ਬਹੁਤ ਨੁਕਸਾਨ ਕੀਤਾ, ਉਹਨਾਂ ਨੇ ਘਾਟਾ ਪੈ ਗਿਆ ਸੀ। ਹਾਂਜੀ। ਕਿ 5? ਹਾਂਜੀ 5 ਵਿਛੜੇ ਲੈ ਗਏ। ਅੱਛਾ, 5 ਵਿਛੜੇ ਤੁਸੀਂ ਜਿਹੜੇ ਲੈਂਦੇ ਸਨ, ਉਸ ਤੋਂ ਬਾਅਦ ਫਿਰ ਕੀ ਕੀਤਾ ਹਜੇ? ਉਸ ਤੋਂ ਬਾਅਦ ਉਹਨਾਂ ਨੂੰ ਕਿੰਨਾ ਦੇ ਸਾਂਭਿਆ ਜੋ 5 ਬੱਚਿਆਂ ਨੂੰ? ਉਹਨਾਂ ਨੂੰ 2 ਮਹੀਨੇ ਸਾਂਭਿਆ ਸੀ। ਅਸੀਂ ਯਾਨੀ ਕਿ 60 ਦਿਨ ਨੂੰ ਸਾਂਭਿਆ ਸੀ। ਉਹਦੇ ਚੋ ਕਿੰਨਾ ਕਮਾਇਆ ਸੀ? ਉਹਨਾਂ ਚੋ 70,000 ਰੁਪਇਆ ਬਚ ਗਿਆ ਸੀ। ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ। ਸ਼ੁਰੂ ਅੱਲਾਹ ਕੇ ਨਾਮ ਸੇ ਜੋ ਬੜਾ ਮਿਹਰਬਾਨ ਨਹਾਇਤ ਰਹਿਮ ਕਰਨੇ ਵਾਲਾ ਹੈ। दोस्तों बुजुर्गों, आप देख रहे हैं अपना YouTube चैनल एंड Facebook पेज बिजनेस टॉक्स ऑफिशियल। मैं हूं आपका मेज़बान एजी अज़र खान। मेरी तरफ सभी भाइयों और बुजुर्गों को अस्सलाम वालेकुम व रहमतुल्लाहि व बरकातहू। अक्सर औकात दोस्तों हज़रात मेरी फैमिली के हिस्सा लोग पूछते हैं, एजी भाई कम बछड़ों से स्टार्ट कैसे करना चाहिए? वो जिंदा मिसाल है ये भाई, जिससे मैं जिसका इंटरव्यू करने लगा हूँ। सिर्फ 3 बछड़ों से काम शुरू किया था, आज अल्हम्दुलिल्लाह 4, 3, 7, 8, 1, 9 बछड़े मौजूद हैं। एक कट्टा है, 8 बछड़े हैं। तो शौक ऐसे ही पैदा होता है अगर तरीके और डिसिप्लिन के साथ काम किया जाए। अगर आप प्रॉफिट कमाना चाहते हैं इनसे सीखें, अगर काम करना चाहते हैं तो इनसे सीखें। क्योंकि एक अनजान आदमी होकर, एक छोटा सा बच्चा होकर, एक छोटा सा फार्मर होकर और थोड़ी सी जगह में, और सोच भी कितनी, और हौसला बहुत बुलंद है। तो चलते हैं इस भाई के पास और इन्हीं की ज़बानी सबको जानते हैं, मुकम्मल मालूमात लेंगे। और वीडियो को स्किप नहीं करना, वीडियो को मुकम्मल देखना। इंशाल्लाह मेरी फैमिली को ज़रूर फ़ायदा मिलेगा। ये झूठ की बात नहीं है, ये सच पर मबनी है। अस्सलाम वालेकुम। वालेकुम सलाम। छोटे वीर की हाल है? ठीक ठाक, अल्लाह पाक का करम है। उर्दू बोलेंगे? नहीं, चलो पंजाबी बोलना। चलो पंजाबी बोलना। अच्छा, मैंने अपना नाम दस पहले। अल्लाह रखा। अल्लाह रखा वीर, कितनी देर तो काम शुरू किया जी? 2 साल हो गए तकरीबन। 2 साल तो। कितने बच्चों तो तुम काम स्टार्ट किया सी? 3 जानवरों तो। तिना तो? हां जी। ਕਿੰਨਾ ਬੱਚਿਆਂ ਨੂੰ ਤੁਸੀਂ ਕੰਮ ਯਾਨੀ ਕਿ ਵਾਲ ਸਿੱਖਣ ਦਾ ਕੰਮ ਸ਼ੁਰੂ ਕੀਤਾ ਤੇ ਕਿੰਨਾ ਕੋਈ ਬੱਚਾ ਉਹਨਾਂ ਤਿੰਨਾਂ ਚੋਂ ਬਚਾਇਆ ਸੀ? ਉਹਨਾਂ ਤੋਂ 60-70 ਹਜ਼ਾਰ ਬਚ ਗਿਆ ਸੀ ਉਸ 6-7 ਮਹੀਨੇ ਸਾਂਭੇ ਸੀ ਕੁਰਬਾਨੀ ਵਾਲੇ ਵਿਚੜੇ। ਅੱਛਾ, ਉਹ ਕੁਰਬਾਨੀ ਵਾਲੇ ਸਨ? ਹਾਂਜੀ। ਅੱਛਾ, ਤੇ ਉਸ ਤੋਂ ਬਾਅਦ ਬਾਈਰਾਂ ਸਾਰਾ ਨਾਮ ਮਸ਼ਵਰਾ ਦਿੱਤਾ ਸੀ ਵੀ ਤੁਸੀਂ ਨਾ ਫਾਰਮਿੰਗ ਦਾ ਕੰਮ ਕਰੋ, ਕੁਰਬਾਨੀ ਵਾਲੇ ਨਾਲ ਸਾਂਭੋ। ਅੱਛਾ। ਉਹਨਾਂ ਦਾ ਟਾਈਮ ਬੜਾ ਲੱਗਦਾ ਤੇ ਉਹ ਵਕਤ ਬੜਾ ਉਹਨਾਂ ਦੇ। ਅੱਛਾ। 6-7 ਮਹੀਨੇ ਬੱਚੇ ਨਹੀਂ ਸਾਂਭਿਆ ਜਾਂਦਾ। 6-7 ਮਹੀਨੇ ਬੱਚਾ ਨਹੀਂ ਸਾਂਭਿਆ ਜਾਂਦਾ? ਹਾਂਜੀ। ਫਿਰ ਤੁਹਾਨੂੰ ਕਿਹਨੇ ਮਸ਼ਵਰਾ ਦਿੱਤਾ ਸੀ? ਉਹ ਸਾਰੇ ਰਿਕੋਰਡ ਕਰ। ਸਰ ਕਿਹੜੇ ਨੇ? ਅਲੀ ਆਓ ਜੀ ਭਾਈ ਜੀ। छोटे छोटे जानवर लाया, 2 महीने संभालदे, छोटे जानवर ने छोटिया तो यह होंगे कम से कम 2 महीने 2.5 महीने तक जाना पैंदा। जानवर जदो वड्डे पावेगा ओदो3,70,000 रुपया जानवर तैयार कर लोगे जिस तरीके कमजोर जे है? बिल्कुल नहीं जी, हो जाए बिल्कुल। हूं कितने दिन हो गए लिया? अच्छा, एक साल वाल सिखा लाया
जानवर ये तो बात गल थोड़ी सही है माशाल्लाह बड़ी चंगी गल है। अच्छा हुण कोई इन खुदा नास्ता कोई बीमार हो जाए तो समझ हो गए जानवर नु? हां जी बिल्कुल उस टाइम पता चल जाता है मेनू ए मसला है। क्या बात है जी उस टाइम साहब नु कॉल होवे जी सर जी आ जाओ मजीद यानी कि दोनों समझ नहीं आ रहा क्योंकि नेड़े जो है बिल्कुल जे तेरे पास नजदीक है बिल्कुल अच्छी बात है माशाल्लाह। अच्छा मैं हुण फिर तोडे को अल्लाह रखे साहब हुण साल ए बच्चा है तुसी के आर साहब को वाल सिखया है ए बच्चा 60 दिन तक केंदे तैयार हो जाएगा सिर्फ आलू से सैलेज आलू कितना खर्चा आ जाना थोड़ा ए एक जानवर ते 10,000 रुपया खर्चा आ जाना महीने का नहीं टोटल ही नहीं तैयारी ते 10 to 12,000 रुपया 2 महीने दे 10 to 12,000 छोटा जानवर है यानी 6,000 रुपया महीने का खर्चा थोड़ा आएगा 6 to 7,000 रुपया खर्चा आ छोटा जानवर है ना बिल्कुल त्या नाल कटा लिया जे हां जी तो वैसे ही छड्या नाल बार अपने खर्चे कट के जो लोग हजरात वेख रहे तक रहे खरीदारी जगह अपनी या किराए दी अपनी पट्ठे अपने ने या मुल दे ने पाने नहीं ने ननु आलू ते सेल आलू मुल दे ने या अपने ने मुल दे प्लांट तो लेंदे जे ते सेल जी मुल दा आ जगह किराए दी हां जी किराए दी के अपनी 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 फिर तो कोई परेशानी किराए दी ना फिक्र हैगी भाई तेरे उस्ताद नु किराए दा फिक्र हैगा तेनु ए बचत हैगी है यानी के बच्चियां दे काम च की है नफा या नुकसान सही गल कर दे नफा कोई शक सच बोल सच जोड़ दी तरीके ਨਾਲ ਕੀਤਾ ਹੋਵੇ ਤਾਂ ਨਫਾ ਐਵੇਂ ਬੇਤੁਕਾ ਜਾਂ ਕੰਮ ਨੁਕਸਾਨ ਕਰਦਾ ਤਰੀਕੇ ਨਾਲ ਕਹਿੰਦੇ ਸਾਨੂੰ ਵੀ ਦੱਸ ਨਾ ਭਾਈ ਨਵਾਜ਼ ਨੂੰ ਤਾਂ ਪਤਾ ਕੋਈ ਉਸਤਾਦ ਹੀ ਪ੍ਰੈਸ਼ਰ ਨਾ ਲੈ ਨਹੀਂ ਜੀ ਕੁਰਬਾਨੀ ਵਾਲੇ ਬਛੜੇ ਅਕਸਰ ਮੈਂ ਸਾਹਮਦਾ ਰਿਹਾ ਉਹਨਾਂ ਨੂੰ 6-6 ਮਹੀਨੇ ਸਾਹਮਦਾ ਰਿਹਾ ਜੀ ਹਾਂ ਠੀਕ ਹੈ ਤੇ ਉਹਨਾਂ ਦੇ ਖਰਚਾ 40-40 50,000 ਰੋਜ਼ਾਨਾ ਦੇ 200 ਦੇ ਪੱਠੇ ਟਾਲ ਤੋਂ ਲੈਣੇ ਸਰਦੀ ਦੇ ਵਿੱਚ ਟੁੱਕਰ ਖਾਲ ਬਹੁਤ ਉਹਨਾਂ ਦੇ ਖਰਚੇ ਆਉਂਦੇ ਨੇ ਉਹ ਨੁਕਸਾਨ ਹੀ ਕਰਦੇ ਨੇ ਐਵੇਂ ਮੇਰੇ ਰੰਗੇ ਦੋਸਤ ਕਹਿੰਦੇ ਨੇ ਬਾਤ ਜੀ ਲੱਖ ਦਾ ਵਿਕ ਗਿਆ 60,000 ਦਾ ਲਿਆ ਤੇ 40,000 ਫਾਇਦਾ ਹੋ ਗਿਆ ਉਹ ਕੋਈ ਫਾਇਦਾ ਨਹੀਂ ਉਹ ਪੱਲੋ ਖਵਾਤੇ ਤੇ ਉਹ ਨੁਕਸਾਨ ਹੀ ਹੁੰਦਾ ਅੱਛਾ ਲੇਕਿਨ ਬੱਚਿਆਂ ਨੇ ਤੁਹਾਨੂੰ
ਸਲਾਟਰ ਬੱਚਿਆਂ ਨੂੰ ਰੋਜੀ ਦਿੱਤੀ ਹਾਂਜੀ ਇਹ ਠੀਕ ਨੇ ਲੋਕ ਤਾਂ ਅਕਸਰ ਬੈ ਕਹਿੰਦੇ ਸਨ ਕਿ ਅਸੀਂ ਇਹਨਾਂ ਵਿੱਚ ਬੱਚਿਆਂ ਨੂੰ ਸਲਾਟਰ ਉਹਦੇ ਬੱਚਿਆਂ ਨੂੰ ਫਾਇਦਾ ਕੋਣੀ ਲੇਕਿਨ ਇੱਕ ਚੀਜ਼ ਤੋਂ ਤੁਸੀਂ ਫਾਇਦਾ ਉਠਾਈ ਕਰਿਆ ਜੇ ਉਹ ਨੇ ਆਲੂ ਆਲੂਆਂ ਦੇ ਜ਼ਰੀਏ ਤੁਸੀਂ ਫਾਇਦਾ ਚੁੱਕ ਰਿਹਾ ਜੇ ਤੂੜੀ ਵੰਡੇ ਤੋਂ ਅਗਰ ਤੁਸੀਂ ਕੰਮ ਕਰਦੇ ਤਾਂ ਲੇਕਿਨ ਮੈਨੂੰ ਉਮੀਦ ਨਹੀਂ ਤੁਸੀਂ ਪ੍ਰੋਫਿਟ ਲੈ ਸਕੋ ਨਹੀਂ ਤੂੜੀ ਵੰਡੇ ਤੋਂ ਨਹੀਂ ਇੰਝ ਗੱਲ ਹੈ ਨਾ ਹਾਂਜੀ ਤਜਰਬਾ ਕੀਤਾ ਹਾਂਜੀ ਉਹਨਾਂ ਕੱਲਿਆਂ ਤੇ ਨਹੀਂ ਸਮਝੇ ਜਾਨਵਰ ਨਹੀਂ ਕੱਲੇ ਤਾਂ ਨਾ ਸਮਝੇ ਨਹੀਂ ਸਮਝੇ ਜੀ ਠੀਕ ਹੋ ਗਿਆ ਸਰ ਬਹੁਤ ਮਿਹਰਬਾਨੀ ਮਾਸ਼ਾਅੱਲਾ ਬੜੀਆਂ ਅੱਛੀਆਂ ਗੱਲਾਂ ਦੱਸੀਆਂ ਨੇ ਬਾਈ ਨੇ ਟਿਪਸ ਦਿੱਤੇ ਨੇ ਕਿ ਦੋਸਤ ਦਰਾਜ ਕੋਈ ਵੀ ਅਗਰ ਜ਼ਮੀਨ ਤੁਹਾਡੇ ਕੋਲ ਨਹੀਂ ਵੀ ਹੈਗੀ ਤਦ ਵੀ ਤੁਸੀਂ ਫਾਰਮਿੰਗ ਕਰ ਸਕਦੇ ਅਗਰ ਜ਼ਮੀਨ ਹੈਗੀ ਹੈ ਤਦ ਵੀ ਫਾਰਮਿੰਗ ਕਰ ਸਕਦੇ ਲੇਕਿਨ ਉਹਦੀ ਪ੍ਰੋਫਿਟ ਦੀ ਰੇਸ਼ੋ ਵੱਧ ਸਕਦੀ ਹੈ ਤੇ ਅਗਰ ਤੁਸੀਂ ਪ੍ਰੋਫਿਟ ਕਮਾਉਣਾ ਚਾਹੁੰਦੇ ਜੇ ਰੋਜ਼ੀ ਕਮਾਉਣਾ ਚਾਹੁੰਦੇ ਜੇ ਫਿਰ ਆਓ ਵੱਛਾ ਫਾਰਮਿੰਗ ਕਰੋ ਵੱਛਾ ਫਾਰਮਿੰਗ ਦੇ ਵਿੱਚ ਹੀ ਤੁਹਾਨੂੰ ਫਾਇਦਾ ਜ਼ਰੂਰ ਮਿਲੇਗਾ ਆਹ ਦੇਖ ਲਓ ਇੱਕ ਅਣਜਾਣ ਫਾਰਮਰ ਹੋ ਕੇ ਇੱਕ ਸਾਲ ਟ੍ਰੇਨਿੰਗ ਕੀਤੀ ਹੈ ਇੱਕ ਸਾਲ ਟ੍ਰੇਨਿੰਗ ਤੋਂ ਬਾਅਦ ਇੱਕ ਇੱਕ ਪੁਆਇੰਟ ਤੋਂ ਸਿੱਖਿਆ ਤਾਂ ਕਿ ਮੈਂ ਆਪਦੇ ਉਸਤਾਦ ਕੋਲੋਂ ਸਿੱਖ ਲਵਾਂ ਅਜੇ ਵੀ ਉਹ ਸਿੱਖਦਾ ਪਿਆ ਕਿ ਕਹਿੰਦਾ ਕਿ ਜਦੋਂ ਕੋਈ ਮਸਲਾ ਮਸਲਾ ਬਣ ਮੈਨੂੰ ਸਮਝ ਤੋਂ ਬਾਹਰ ਹੋ ਜਾਵੇ ਮੈਂ ਆਪਣੇ ਉਸਤਾਦ ਦੇ ਮੁਹਤਰਮ ਨੂੰ ਫੋਨ ਕਰਨਾ ਉਹ ਆ ਜਾਂਦੇ ਨੇ ਮਾਸ਼ਾਅੱਲਾ ਬੜੀਆਂ ਗੱਲਾਂ ਸੋਹਣੀਆਂ ਕੀਤੀਆਂ ਨੇ ਵੀਰ ਨੇ ਅੱਲਾਹ ਤਾਲਾ ਅੱਗੇ ਮੇਰੀ ਦਿਲੀ ਦੁਆ ਹੈ ਅੱਲਾਹ ਤਾਲਾ ਇਸ ਬਾਈ ਨੂੰ ਇਹਦੇ ਕਾਰੋਬਾਰ 'ਚ ਰਿਜ਼ਕ 'ਚ ਅੱਲਾਹ ਬਰਕਤਾਂ ਦਾ ਫਰਮਾਏ ਇਸ ਦੁਆ ਦੇ ਨਾਲ ਹੀ ਤੁਹਾਡਾ ਭਰਾ ਏ ਜੀ ਅਦਰ ਖਾਨ ਤੁਹਾਡੇ ਕੋਲ ਮੰਗਦਾ ਹੈ ਇਜਾਜ਼ਤ ਨੈਕਸਟ ਵੀਡੀਓ ਤੱਕ ਇੰਤਜ਼ਾਰ ਕਰੋ ਅਸਲਾਮੁ ਅਲੈਕੁਮ ਵਰਹਮਤੁਲਾਹੀ ਵਬਰਕਾਤੁਹ।